हेलो कौन बोलता है? कर ले जल्दियां गल्लां, कर ले जल्दियां गल्लां, हो कर ले जल्दियां गल्लां, हो कर ले जल्दियां गल्लां, कर ले जल्दियां गल्लां, हो कर ले। हां जी मैं कह सत श्रीकाल जी, की हाल चाल है? लो जी बहुत स्वागत है तुहाडा शो दे विच, जिन्ना मैं हैगा दिल दियां गल्लां। मैं हैगा मुकेश शोरा ते दिल दियां गल्लां यानी कि ढेर सारियां, किन्नियां सारियां गल्लां करनी आपां हो गए रेडी। तुहानू पता भी साडा इह लाइव शो आ, लाइव शो यानी कि सीधा प्रसारण जिच्च आपां ढेर सारियां गल्लां करदे आ। ते तुसीं कॉल्स करदे हो, नंबर एक नोट कर लो, नंबर हैगा 0175561849। जे तुहानू पता भी हर वेले साडे शो दे विच सैलिब्रिटी गैसट आउंदे ने, सो अज जिहड़े गैसट आए ने भाई बहुत लंबा टाइम मैं भाजी हुणां दे नाल बतीत कीता, भाजी हुणां दी पूरी स्ट्रगल जिहड़ी आ मैं आप देखी हुई आ, मतलब कि एक साडे जे प्रेरणा स्रोत ने ते उह ने भाजी म्यूजिक इंडस्ट्री विच। भाजी दा बहुत सोहणा नाम आ, भाजी एज ए म्यूजिक डायरैक्टर भी भाजी काम कर रहा, एज ए सिंगर भी काम कर रहा, ते थिएटर तो शुरू करके अज इस मुकाम तक पहुँचना उहदी अखी स्ट्रगल जिहड़ी आ उह असीं देखी आ। सो बड़े माण दे नाल मैं अपने स्टूडियो बुला रहा जी हरिंदर सोल भाजी नूं। सति श्री अकाल भाजी। सति श्री अकाल, बहुत शुक्रिया। जिन्हें भी दर्शक जिहड़े साडे देख रहे ने चढ़दी कला टाइम टीवी, मैं सारिआं दा जी आयां नूं कहिंदा बहुत बहुत शुक्रिया, तुसीं इन्ना प्यार दिंदे हो, तुसीं सारे चढ़दी कला चलो। और मेरा छोटा वीर मुकेश होरा बहुत खूबसूरत इंसान भी है। अच्छा। और देखने दे खूबसूरत है कही है, और उस अलावा ये बहुत अच्छे अच्छे जो काम ने जो। थैंक यू भाई। भाई होर तरह लग रहे कट्ठे इदा दी तरीफ कदी कीती नहीं। चलो जी भाई, ना गल्लां बातें बहुत करनियां, कॉल्स लगातार आ रही ने, ते मैं वैसे चाहुंदा सी पहले भाई का कोई गाना जिहड़ा सुनाया जाए, उस तो बाद कॉलरस नाल गल कीती है, पर कॉलर साडे लई बहुत अहमियत रखदे ने, साडे पहले कॉल रेडी हो चुके, देखदे कौन ने कित्थों कॉल कर रहे ने। हैलो जी। हैलो, सति श्री अकाल जी। सति श्री अकाल जी, की हाल ठीक ठाक हो? हां जी बहुत वधिया जी, तुहाडे दसो। ए तुसी ओ रेगिस्तान वाले एरिया तों ही हो ना? हां जी। रस्मी तौर ते अपना नाम दस दो, शहर दा नाम दस दो। संदीप, मौसम होया सही कि नहीं उधर? नहीं जी, बारिश हो रही है। मतलब के सेट नहीं होना जब तक मैं नहीं आ सकता घूमन फिर? नहीं जी, चलो जी, अज इंद्र सोल भाजी आए ने, इन्होंने गल करो, केड़ा गाना सुनना करो फरमाइश जी। भाजी हेलो, सत्या जी। सत्या संदीप जी, क्या हाल है? ठीक हो? हां जी वधिया जी, तुहाडे दसो। बस बहुत वधिया जी, बहुत अच्छा लग रहा तुहाडे नाल गल करके। थैंक यू जी। टाइम टीवी दे माध्यम दे नाल बड़ा अच्छा लगता है कि देखो गंगानगर हुण लगता सर छोटा जिहा हो गया सर, है ना? असीं सारे किदां लगदा नहीं कि तुसीं दूर बैठे हो जां असीं मतलब दूर आ, है ना? हाँ जी, तुसीं फरमाइश। हां जी, नहीं जी असीं दूर है नहीं जी, पंजाब दे नाल ही जोड़ी टई गंगानगर। बिल्कुल बिल्कुल बिल्कुल। हां जी, ते किस तरह दा गाना पसंद करदे हो सुनना? पसंद सैड जिहा सुना दो जी। सैड? हां जी। किन्ना वाह भाई सैड के थोड़ा जिहा सैड? ਮੇਰਾ ਨਾਮ ਨੂੰ
ਗਿਆ ਨੀ ਜਿੰਦੇ ਮੇਰੀਏ ਮਾਹੀ ਮੇਰਾ ਲਾਮ ਨੂੰ ਗਿਆ ਨੀ ਜਿੰਦੇ ਮੇਰੀਏ ਹਾਏ ਨੀ ਜਿੰਦੇ ਮੇਰੀਏ ਹਾਏ ਨੀ ਜਿੰਦੇ ਮੇਰੀਏ ਕਿਆ ਬਾਤ ਹੈ ਭਾਅ ਜੀ ਕਿਆ ਬਾਤ ਹੈ ਮੈਂ ਦੱਸਦਾ ਭਾਅ ਜੀ ਬਾਰੇ ਜਦੋਂ ਅਸੀਂ ਥੀਏਟਰ ਕਰਦੇ ਸੀ ਬਹੁਤ ਛੋਟੇ ਸੀਗੇ ਭਾਅ ਜੀ ਸਾਡੇ ਤੋਂ ਬਹੁਤ ਵੱਡੇ ਨੇ ਵੀ 25 ਸਾਲ ਦਾ ਗੈਪ ਇਹ ਗੱਲ ਨਹੀਂ ਦੱਸਣੀ ਪੈਣੀ ਨਹੀਂ ਥੋੜ੍ਹਾ ਮਜ਼ਾਕ ਕਰ ਰਿਹਾ ਇੰਨਾ ਗੈਪ ਨਹੀਂ ਥੋੜ੍ਹਾ ਜਿਹਾ ਗੈਪ ਆ ਵੀ ਭਾਅ ਜੀ ਸਾਡੇ ਬੜੇ ਸੀਨੀਅਰ ਨੇ ਅਤੇ ਭਾਅ ਜੀ ਬਹੁਤ ਕੁਛ ਸਿੱਖਿਆ ਆਪਾਂ ਜਦੋਂ ਥੀਏਟਰ ਕਰਦੇ ਹੁੰਦੇ ਸੀ ਨਾ ਜਿਹੜਾ ਵੀ ਪਲੇ ਹੋਣਾ ਉਹਦੀ ਇੱਕੋ ਡਿਮਾਂਡ ਹੋਣੀ ਕਿਸੇ ਤਰੀਕੇ ਭਾਈ ਦਾ ਮਿਊਜ਼ਿਕ ਉਹਦੇ ਵਿੱਚ ਹੋ ਜਾਣਾ ਸਮਝੋ ਪਲੇ ਆਪਣਾ ਹਿੱਟ ਆ ਫਿਰ ਕਈ ਪਲੇ ਨੈਸ਼ਨਲ ਦੇ ਜਿੱਤੇ ਕਈ ਜਗ੍ਹਾ 'ਤੇ ਪਲੇਆਂ ਨੇ ਜਾ ਕੇ ਮਾਰਾਂ ਮਾਰੀਆਂ ਉਹ ਜਿਹੜੀਆਂ ਮੱਲਾਂ ਸੀਗੀਆਂ ਨਾ ਉਹਦੇ ਪਿੱਛੇ ਜਿਹੜਾ ਇੱਕ ਮਿਊਜ਼ਿਕ ਦਾ ਬਹੁਤ ਬੜਾ ਪਾਰਟ ਹੁੰਦਾ ਸੀਗਾ ਉਹ ਭਾਈ ਦਾ ਸੀਗਾ ਅਤੇ ਭਾਅ ਜੀ ਥੀਏਟਰ ਤੋਂ ਜਰਨੀ ਜਿਹੜੀ ਆ ਉਹ ਫਿਰ ਪ੍ਰੋਫੈਸ਼ਨਲ ਤੁਸੀਂ ਸ਼ੁਰੂ ਤੋਂ ਵੈਸੇ ਸਟੂਡੀਓ ਸੀਗਾ ਸ਼ੁਰੂ ਸੋਚਦੇ ਸੀਗੇ ਪਰ ਫਿਰ ਮਿਊਜ਼ਿਕ ਵੱਲ ਆਉਣਾ ਅਤੇ ਅੱਜ ਥੀਏਟਰ ਨੂੰ ਮੈਨੂੰ ਲੱਗਦਾ ਉਹਨਾਂ ਟਾਈਮ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਬਿਜ਼ੀ ਸ਼ਡਿਊਲ ਹੈਗਾ ਪਰ ਉਹ ਦਿਨ ਦਾ ਆਪਣਾ ਮਜ਼ਾ ਸੀ ਹਾਂ ਬਿਲਕੁਲ ਉਹ ਜਿਹੜੇ ਥੀਏਟਰ 'ਚ ਤੁਸੀਂ ਕਰਦੇ ਸੀਗੇ ਥੀਏਟਰ ਦੇ ਵਿੱਚ ਵੈਸੇ ਬਜਟ ਨਹੀਂ ਹੁੰਦਾ ਹੁੰਦਾ ਵੀ ਚਲੋ ਯਾਰ ਕੋਈ ਨਹੀਂ ਪਰ ਪ੍ਰੇਮ ਪਿਆਰ ਬੜਾ ਸੀਗਾ ਪ੍ਰੇਮ ਪਿਆਰ ਜ਼ਿਆਦਾ ਪਰ ਫੀਲ ਤੇ ਸੀਗਾ ਨਾ ਕਿ ਆਪਾਂ ਫੀਲਿੰਗ ਨਾਲ ਕੰਮ ਕਰਦੇ ਹਾਂ ਅਸੀਂ ਬਿਲਕੁਲ ਮਜ਼ਾ ਲੈਂਦੇ ਹਾਂ ਵੀ ਯਾਰ ਕਰਦੇ ਹਾਂ ਪਰ ਉਹ ਦਿਨ ਅੱਜ ਵੀ ਯਾਦ ਆਉਂਦੇ ਨੇ ਯਾਰ ਪਰ ਹੁਣ ਉਹ ਕਿਉਂਕਿ ਟਾਈਮ ਇੱਦਾਂ ਦਾ ਵੀ ਹੁਣ ਸਾਡੇ ਕੋਲ ਬਿਜ਼ੀ ਸਾਰੇ ਉੱਥੇ ਹੋ ਗਏ ਹਾਂ ਅਤੇ ਥੀਏਟਰ ਉਸ ਟਾਈਪ ਨਾਲ ਕਰ ਨਹੀਂ ਸਕਦੇ ਬਿਲਕੁਲ ਹੈ ਨਾ ਹੁਣ ਆਪਾਂ ਸਟੂਡੀਓ ਵੀ ਹੈ ਅਤੇ ਬਾਕੀ ਜਿਹੜੇ ਹੋਰ ਸ਼ੋਜ਼ ਵਗੈਰਾ ਵੀ ਕਰਦੇ ਹਾਂ ਉਹ ਥੀਏਟਰ ਟਾਈਮ ਬਹੁਤ ਮੰਗਦਾ ਮੈਂ ਰਿਕਾਰਡ ਕਰਕੇ ਦੇ ਸਕਦੇ ਹਾਂ ਰਿਕਾਰਡ ਕਰਕੇ ਪਹਿਲੇ ਨਾਲ ਹੀ ਜਾਣਾ ਹਾਂ ਬਿਲਕੁਲ ਬਿਲਕੁਲ ਤੇ ਭਾਈ ਜੀ ਮੈਨੂੰ ਯਾਦ ਆ ਭਾਈ ਦੇ ਨਾਲ ਭਾਈ ਨੇ ਕੌਸਟਿਊਮ ਪਾ ਕੇ ਬੈਠੇ ਹੀ ਹੋਣਾ ਵੀ ਜਿੱਥੇ ਕਿਤੇ ਕਰੈਕਟਰ ਕਵੀ ਇਹਦੇ ਵਿੱਚ ਵੜ ਜਾਣਾ ਬਿਲਕੁਲ ਬਹੁਤ ਵਾਰੀ ਹਾਂ ਬਹੁਤ ਵਾਰੀ ਇੱਦਾਂ ਵੀ ਹੋਇਆ ਕਿ ਸਪੋਜ਼ ਅਸੀਂ ਪੰਜਾਬ ਤੋਂ ਬਾਹਰ ਟੀਮ ਜਾ ਰਹੀ ਆਪਣੇ ਜਾਂਦੇ ਵੀ ਰਹੇ ਹਾਂ ਇੱਥੇ ਅਤੇ ਲੱਗਦਾ ਸੀ ਯਾਰ ਇੱਥੇ ਕਰੈਕਟ ਥੋੜ੍ਹੇ ਬੰਦਿਆਂ ਦੀ ਟੀਮ ਜਾਣੀ ਆ ਅਤੇ ਚਲੋ ਮੇਰੇ ਵਰਗੇ ਨੇ ਕੁੱਲਾ ਪਾਇਆ ਹੋਣਾ ਅਤੇ ਨਾਲ ਮੁਸਲਮਾਨ ਮੁੰਡਨ ਬਣਨਾ ਅਤੇ ਇੱਥੋਂ ਅਲਾਪ ਲਿਆ ਰੋਲ ਕੀਤਾ ਆ ਕੇ ਫਿਰ ਅਗਲਾ ਗਾਣਾ ਗਾਇਆ ਮਤਲਬ ਇੱਦਾਂ ਦਾ ਵੀ ਕਰਨਾ ਪੈਂਦਾ ਥੀਏਟਰ ਆਉਣਾ ਕੌਣ ਰੈਡੀ ਹੋ ਗਿਆ ਕੌਣ ਨਾਲ ਗੱਲਬਾਤ ਕਰਦੇ ਹਾਂ ਦੇਖਦੇ ਕੌਣ ਨੇ ਕਿੱਥੋਂ ਕਾਲ ਕਰ ਰਹੇ ਨੇ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਹੈ ਠੀਕ ਠਾਕ ਹੋ ਠੀਕ ਠਾਕ ਵਧੀਆ ਬਹੁਤ ਵਧੀਆ ਤੁਸੀਂ ਆਪਣੀ ਸੁਣਾਓ ਜੀ ਬਹੁਤ ਵਧੀਆ ਦੁਆਵਾਂ ਤੁਹਾਡੀਆਂ ਆਪਣਾ ਨਾਮ ਦੱਸ ਦਿਓ ਕਿੱਥੋਂ ਕਾਲ ਕਰ ਰਹੇ ਹੋ ਚੰਗੇ ਗੀਤਾਂ ਦੀ ਗੱਲ ਕਰਦੇ ਹਾਂ ਅੱਜ ਲੋਕ ਜੀ ਸਾਕਸ਼ਾਤ ਪਹੁੰਚੇ ਨੇ ਤੇ ਕਰੋ ਉਹਨਾਂ ਨਾਲ ਗੱਲ ਕਰੋ ਮਿਊਜ਼ਿਕ ਬਾਰੇ ਗੱਲ ਹਾਂਜੀ ਨਿਸ਼ਾਨ ਭਾਜੀ ਕੀ ਹਾਲ ਨੇ ਠੀਕ ਹੋ ਠੀਕ ਠਾਕ ਵਧੀਆ ਤੁਸੀਂ ਆਪ ਸੁਣਾਓ ਜੀ ਬਸ ਜੀ ਬਿਲਕੁਲ ਦੋਵਾਂ ਨੇ ਵੀਰਾਂ ਦੀਆਂ ਤੁਹਾਡੇ ਗੀਤ ਤੇ ਮਤਲਬ ਕੀ ਬਹੁਤ ਵਧੀਆ ਨੇ ਮੇਰੀ ਤਾਂ ਗੁਜ਼ਾਰਿਸ਼ ਹੈ ਬੇਨਤੀ ਹੈ ਜੀ ਜੀ ਵੀ ਉਹ ਗੀਤ ਗਾਓ ਜਿਹੜੇ ਆਪਾਂ ਧੀਆਂ ਭੈਣਾਂ ਦੇ ਵਿੱਚ ਬਹਿ ਕੇ ਸੁਣ ਸਕੀਏ ਬਿਲਕੁਲ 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 ਕੋਈ ਇਹੋ ਜਿਹਾ ਲੱਚਰ ਗੀਤ ਨਾ ਗਾਓ ਜਿਹੜਾ ਕਿ ਮਤਲਬ ਕਿ ਆਪਾਂ ਧੀਆਂ ਭੈਣਾਂ ਦੇ ਵਿੱਚ ਬੈਠੇ ਤੇ ਉਹ ਗੀਤ ਆ ਜਾਂਦਾ ਆਪਾਂ ਨੂੰ ਬੁਰਾ ਲੱਗੇ ਤੇ ਆਪਣੇ ਧੀਆਂ ਭੈਣਾਂ ਨੂੰ ਬੁਰਾ ਲੱਗੇ ਬਿਲਕੁਲ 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 ਸਹੀ ਕਿਹਾ ਤੁਸੀਂ ਸਹੀ ਕਿਹਾ ਉਹ ਗੀਤ ਚੰਗੇ ਗੀਤ ਗਾਓ ਜਿਹੜੇ ਦੁਨੀਆਂ ਦੇ ਵਿੱਚ ਸਭ ਤੋਂ ਚੰਗੇ ਲੱਗਣ ਬਿਲਕੁਲ ਤੁਹਾਡੀ ਗੱਲ ਸਹੀ ਹੈ ਭਾਜੀ ਤੇ ਉਹ ਗੱਲ ਹੁੰਦੀ ਵੀ ਹਰ ਇੱਕ ਦਾ ਇੱਕ ਆਪਣਾ ਟੇਸਟ ਹੈ ਹਰ ਇੱਕ ਦਾ ਇੱਕ ਆਪਣਾ ਤਰੀਕਾ ਹੈ ਮਿਊਜ਼ਿਕ ਦਾ ਸੋ ਤੁਹਾਡੇ ਬਾਕੀ ਤੁਹਾਡੀ ਗੱਲ ਸਹੀ ਹੈ ਥੈਂਕ ਯੂ ਭਾਅ ਜੀ ਫੋਨ ਕਰਨ ਦੀ ਬਹੁਤ ਬਹੁਤ ਧੰਨਵਾਦ ਨਿਸ਼ਾਨ ਭਾਅ ਜੀ ਅਤੇ ਭਾਅ ਜੀ ਕੋਲੋਂ ਗਾਣੇ ਦੀ ਗੱਲ ਕਰ ਰਿਹਾ ਤੁਹਾਨੂੰ ਮੈਂ ਗਾਣਾ ਸੁਣਾਉਣ ਲੱਗਿਆ ਆਪਾਂ ਭੰਗੜਾ ਕਬੱਡੀ ਮਤਲਬ ਕਿ ਉਹ ਗਾਣਾ ਸੁਣੋ ਸੁਣ ਕੇ ਫਿਰ ਤੁਸੀਂ ਇੰਜੋਏ ਕਰੋ ਕਿਉਂਕਿ ਦੇਖੋ ਕਬੱਡੀ ਸਾਡੀ ਮਾਂ ਖੇਡਿਆ ਬਿਲਕੁਲ ਤੇ ਜੇ ਭੰਗੜੇ ਦੀ ਗੱਲ ਕਰੀਏ ਤੇ ਭੰਗੜਾ ਜਿੱਦਾਂ ਆਪਾਂ ਗੱਲ ਕਰ ਰਹੇ ਸੀ ਆਪਣੇ ਆਪ ਚ ਐਕਸਰਸਾਈਜ਼ ਵੀ ਹੈਗੀ ਆ ਨਾਲੇ ਸਿੱਧੀ ਜੀ ਗੱਲ ਆ ਗਿਆ ਵੀ ਆਪਣਾ ਲੋਕ ਨਾਚ ਵੀ ਲੋਕ ਨਾਚ ਵੀ ਉਹਨਾਂ ਦੋਨਾਂ ਨੂੰ ਸਮੇਲ ਕਰਨਾ ਕੋਈ ਜੇ ਅੱਜ ਆਪਾਂ ਨਸ਼ਿਆਂ ਦੀ ਗੱਲ ਕਰ ਦਈਏ ਮਾੜੇ ਕੰਮਾਂ ਦੀ ਗੱਲ ਕਰ ਦਈਏ ਭੰਗੜਾ ਤੇ ਜਿਹੜੀ ਕਬੱਡੀ ਆ ਇਹ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਉੱਤੋਂ ਦੂਰ ਕਰਦੀਆਂ ਦੂਰ ਕਰ ਬਾਹਰ ਕਰਦੀਆਂ ਤੇ ਭਾਜੀ ਉਸ ਗਾਣੇ ਬਾਰੇ ਥੋੜੀ ਚਰਚਾ ਕਰੋ ਹਾਂ ਮੈਂ ਜਿਸ ਤਰ੍ਹਾਂ ਕਿ ਭੰਗੜਾ ਕਬੱਡੀ ਦਾ ਪਿਛਲੇ ਸੀ ਨਾ 13 ਅਪ੍ਰੈਲ ਨੂੰ ਵਿਸਾਖੀ ਤੇ ਰਿਲੀਜ਼ ਕੀਤਾ ਸੀ ਇਹ ਗਾਣਾ ਮੇਰੇ ਦੋਸਤ ਨੇ USA ਤੋਂ ਇੰਦਰਜੀਤ ਪੁਰੇਵਾਲ ਜੀ ਉਹਨਾਂ ਦਾ ਬਹੁਤ ਖੂਬਸੂਰਤ ਗੀਤ ਵਧੀਆ ਗੱਲ ਇਸ ਗੀਤ ਦੀ ਇਹੋ ਸੀ ਸਾਨੂੰ ਜਿੱਦਾਂ ਮੁਕੇਸ਼ ਹੋਣਾ ਨੇ ਦੱਸਿਆ ਕਿ ਸਾਡਾ ਜਿੱਦਾਂ ਲੱਗਦਾ ਵੀ ਯੂਥ ਨਸ਼ੇ ਦੇ ਵਿੱਚ ਜਾ ਰਿਹਾ ਜਾਂ ਬਹੁਤਾ ਕੰਮ ਕਾਰ ਵੱਲ ਧਿਆਨ ਨਹੀਂ ਪਰ ਜਦੋਂ ਭੰਗੜਾ ਜਿਹੜਾ ਆਪਣੇ ਆਪ 'ਚ ਇੱਕ ਐਕਸਰਸਾਈਜ਼ ਆ ਔਰ ਸਾਡਾ ਇੱਕ ਭੰਗੜਾ ਜਾਂ ਸਾਡਾ ਲੋਕ ਨਾਚ ਹੈ ਨਾ ਲੋਕ ਨਾਚ ਹੈ ਉਹਦੇ ਵੱਲ ਜਦੋਂ ਯੂਥ ਆਏਗਾ ਜਾਂ ਕਬੱਡੀ ਵੱਲ ਜਾਏਗਾ ਮਾਂ ਖੇਡ ਸਾਡੀ ਕਬੱਡੀ ਅਤੇ ਨੈਚੁਰਲ ਆ ਵੀ ਨਸ਼ਿਆਂ ਤੋਂ ਵੀ ਦੂਰ ਹੋਏਗਾ ਇੱਕ ਤਾਂ ਫਿਰ ਖਾਣ ਪੀਣ ਵੱਲ ਜਿੱਦਾਂ ਦੇ ਪੰਜਾਬੀ ਜਾਣੇ ਜਾਂਦੇ ਨੇ ਖੁਰਾਕਾਂ ਵਾਲੇ ਹੈ ਨਾ ਉਹ ਗੀਤ ਨੂੰ ਦਰਸਾਉਂਦਾ ਉਹ ਗੀਤ ਅਤੇ ਉਹਦੀਆਂ ਮੈਂ ਇੱਕ ਲਾਈਨਾਂ ਮੈਂ ਤੁਹਾਨੂੰ ਸੁਣਾਉਂਦਾ ਭੰਗੜਾ ਕਬੱਡੀ ਦੋਵੇਂ ਸ਼ੌਂਕ ਜੱਟ ਦੇ ਦੋਵੇਂ ਸ਼ੌਂਕ ਅੱਲੜਾਂ ਨੂੰ ਜਾਣ ਪੱਟ ਦੇ ਭੰਗੜਾ ਕਬੱਡੀ ਦੋਵੇਂ ਸ਼ੌਂਕ ਜੱਟ ਦੇ ਦੋਵੇਂ ਸ਼ੌਂਕ ਅੱਲੜਾਂ ਨੂੰ ਜਾਣ ਪੱਟ ਦੇ ਸੋ ਗੱਲਾਂ ਬਾਤ ਜਾ ਰਹੇ ਜੀ ਹਿੰਦਰ ਸੋਲ ਭਾਈ ਦੇ ਨਾਲ ਮਿਊਜ਼ਿਕ ਦੀਆਂ ਗੱਲਾਂ ਕਰ ਰਹੇ ਆਪਾਂ ਥੀਏਟਰ ਦੀਆਂ ਵੀ ਗੱਲਾਂ ਕੀਤੀਆਂ ਬੇਸਿਕਲੀ ਅਸੀਂ ਅੰਮ੍ਰਿਤਸਰ ਤੋਂ ਹਾਂ
ਤੇ ਅੰਮ੍ਰਿਤਸਰ ਅੱਜ ਮਾਝਾ ਮਾਝਾ ਕੱਢੇ ਹੋਏ ਨੇ ਮਾਝਾ ਮਾਝਾ ਕੱਢੇ ਭਾਜੀ ਆਪਣੇ ਅੰਮ੍ਰਿਤਸਰ ਚ ਜ਼ਿਆਦਾ ਵੈਸੇ ਹੈ ਨਾ ਥੀਏਟਰ ਦਾ ਪ੍ਰਭਾਵ ਥੀਏਟਰ ਦਾ ਹੱਬ ਹੱਬ ਅੰਮ੍ਰਿਤਸਰ ਜਿਹੜਾ ਪੂਰੇ ਪੰਜਾਬ 'ਚ ਬਹੁਤ ਥੀਏਟਰ ਹੁੰਦਾ ਪਰ ਅੰਮ੍ਰਿਤਸਰ 'ਚ ਬਹੁਤ ਜ਼ਿਆਦਾ ਹੁੰਦਾ ਬਹੁਤ ਸਾਰੇ ਗਰੁੱਪ ਨੇ ਉਹਦੇ 'ਚ ਵੈਸੇ ਜਾਂ ਸਾਡੇ ਹੁਣ ਜਿੱਦਾਂ ਆਡੀਟੋਰੀਅਮ ਕਿੰਨੇ ਨੇ ਮਤਲਬ ਡੇਲੀ ਟਿਕਟ ਉੱਤੇ ਅੰਮ੍ਰਿਤਸਰ 'ਚ ਹੁੰਦੇ ਨੇ ਬਾਹਰ ਮੈਨੂੰ ਲੱਗਦਾ ਵੱਡੀ ਗੱਲ ਅੰਮ੍ਰਿਤਸਰ ਨੇ ਸ਼ੁਰੂ ਕੀਤਾ ਔਰ ਅੰਮ੍ਰਿਤਸਰ ਨੇ ਕਲਾਕਾਰ ਵੀ ਬਹੁਤ ਦਿੱਤੇ ਪੰਜਾਬੀ ਫਿਲਮ ਇੰਡਸਟਰੀ ਨੂੰ ਹਿੰਦੀ ਫਿਲਮ ਇੰਡਸਟਰੀ ਨੂੰ ਬਹੁਤ ਸਾਰੇ ਅੱਛੇ ਤੋਂ ਅੱਛੇ ਕਲਾਕਾਰ ਮਤਲਬ ਨਾਮੀ ਤੋਂ ਨਾਮੀ ਜਿਹੜੇ ਬੰਦੇ ਨੇ ਇੱਥੇ ਤੇ ਆ ਵੀ ਰੇਡੀਓ ਗੱਲ ਨੂੰ ਹੱਥ ਮਿਲਾ ਲਓ ਨਾ ਤੁਹਾਨੂੰ ਬੱਚਾ ਭੁੱਲ ਜਾਂਦਾ ਆ ਆਸ਼ੀਰਵਾਦ ਦੱਸੋ ਫਿਰ ਮਾੜਾ ਜਿਹਾ ਅੱਜ ਦੀ ਗਤੀਵਿਧੀ ਅੱਜ ਮਾੜਾ ਜਿਹਾ ਕੀ ਦੱਸਣਾ ਅੱਜ ਬੰਦਰ ਲੱਗਾ ਹੋਇਆ ਖੀਰ ਬਣਾਈ ਹੈ ਭਿੰਡੀਆਂ ਬਣਾਈਆਂ ਨੇ ਨਾਲੇ ਹੋ ਕੇ ਮਤਲਬ ਕਿ ਅੱਜ ਭਾਈ ਨਿਕਲ ਚਲੀ ਉਧਰਲੇ ਪਾਸੇ ਇਹ ਆਂਟੀ ਨੇ ਮੈਂ ਇਹਨਾਂ ਨੂੰ ਮਦਰ ਕਹਿੰਦਾ ਇਹ ਪੱਕੇ ਕਾਲਰ ਨੇ ਸਾਡੇ ਇਹ ਸ਼ੋਅ ਤੋਂ ਹੀ ਮਿਲੇ ਆਪਾਂ ਇੱਦਾਂ ਨਹੀਂ ਕਦੇ ਮਿਲੇ ਪਰ ਸ਼ੋਅ ਤੋਂ ਹਮੇਸ਼ਾ ਤੇ ਆਂਟੀ ਨੂੰ ਮੈਂ ਇੱਕ ਸਵਾਲ ਪੁੱਛਣਾ ਪਿਆ ਧਰਿਆ ਕੀ ਅੱਜ ਧਰਿਆ ਅੱਜ ਖੀਰ ਖੂਰ ਦੀਆਂ ਗੱਲਾਂ ਚੱਲਦੀਆਂ ਮੇਰਾ ਬੰਦਾ ਦਿੱਲੀ ਪਹੁੰਚ ਜਾਈਏ ਸਾਉਣ ਦਾ ਮਹੀਨਾ ਖੀਰ ਦੀਆਂ ਗੱਲਾਂ ਆਂਟੀ ਜੀ ਆਂਟੀ ਜੀ ਆਂਟੀ ਜੀ ਇਹ ਮੇਰੇ ਨਾ ਵੱਡੇ ਬ੍ਰਦਰ ਨੇ ਇਹਨਾਂ ਦੇ ਕੋਲ ਇੱਕ ਤੇ ਗੀਤ ਸੁਣਨਾ ਜੀ ਜਿਹੜਾ ਵੀ ਕਹੋਗੇ ਗੀਤ ਸੁਣਾਉਣਗੇ ਇੱਕ ਇਹਨਾਂ ਨੂੰ ਆਸ਼ੀਰਵਾਦ ਦਵਾਵਾਂ ਦਿਓ ਬਹੁਤ ਹੀ ਮਤਲਬ ਰੱਬ ਰੂਪ ਇਨਸਾਨ ਨੇ ਗੱਲ ਕਰੋ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਆਂਟੀ ਜੀ ਕਿੱਦਾਂ ਠੀਕ ਹੋ ਠੀਕ ਹੈ ਮੈਨੂੰ ਲੱਗਦਾ ਪਿਛਲੇ ਸੱਤਾਂ ਜਨਮਾਂ ਦਾ ਤੁਹਾਡਾ ਆਪਸ ਕਿੱਡੇ ਫੀਲਿੰਗ ਵਧੀਆ ਤਰੀਕੇ ਤੁਸੀਂ ਗੱਲ ਕਰ ਰਹੇ ਹੋ ਹਾਂਜੀ ਬਿਲਕੁਲ ਜੀ ਬਿਲਕੁਲ ਦੁਆਵਾਂ ਕਰਤੀ ਹੈ ਆਂਟੀ ਕਿਹੜਾ ਗਾਣਾ ਸੁਣਾਈਏ ਸੋਹਣੀ ਜੀ ਆਂਟੀ ਥੈਂਕ ਯੂ ਆਂਟੀ ਜੀ ਪੈਰੀ ਪਹਿਣਾ ਥੈਂਕ ਯੂ ਧਿਆਨ ਰੱਖੋ ਇਹ ਖੂਬਸੂਰਤ ਗੀਤ ਸੋਹਣੀ ਹੈ ਜੀ ਦਲਬੀਰ ਚੇਤਨ ਸਾਡੇ ਰਾਈਟਰ ਸੀ ਬਹੁਤ ਵਧੀਆ ਕਹਾਣੀਕਾਰ ਸੀ ਬੇਸਿਕਲੀ ਪਰ ਉਹਨਾਂ ਦਾ ਗੀਤ ਸੀਗਾ ਉਹਨਾਂ ਨੇ ਇੱਕੋ ਗੀਤ ਲਿਖਿਆ ਸੀ ਪਰ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਲਈ ਸੀਗਾ ਉਹ ਗੀਤ ਮੈਨੂੰ ਪਤਾ ਡਿਸਕਸ ਵੀ ਹੋਈ ਸੀਗੀ ਇਹ ਗੀਤ ਸੁਣਾ ਰਹੇ ਨਾ ਇਹ ਜਿਹਨਾਂ ਨੇ ਲਿਖਿਆ ਬਹੁਤ ਦਲਬੀਰ ਚੇਤਨ ਜੀ ਪਰ ਉਹ ਚਲੋ ਜੀ ਇਸ ਵੇਲੇ ਸਾਡੇ ਦੌਰਾਨ ਨਹੀਂ ਨੇ ਪਰ ਉਹਨਾਂ ਨੇ ਇੱਕੋ ਹੀ ਗੀਤ ਲਾਈਵ 'ਚ ਲਿਖਿਆ ਸੀਗਾ ਤਾਂ ਉਹਨਾਂ ਦਾ ਇਹ ਮਨ ਸੀਗਾ ਵੀ ਇਹ ਗਾਣਾ ਜਿਹੜਾ ਇਹ ਹਰਿੰਦਰ ਸੋਲ ਹੀ ਗਾਉਣ ਨਹੀਂ ਤੇ ਗਾਣਾ ਕਿਸੇ ਨੂੰ ਦੇਣਾ ਨਹੀਂ ਤੇ ਇਹਨਾਂ ਨੂੰ ਬਹੁਤ ਚਿਰ ਬਾਅਦ ਇਹ ਗੱਲ ਪਤਾ ਇਹ ਗੱਲ ਮੈਨੂੰ 3 ਸਾਲ ਬਾਅਦ ਉਹਨਾਂ ਦੀ ਬੇਟੀ ਨੇ ਦੱਸੀ ਵੀ ਆਹ ਗੀਤ ਇੱਕ ਡੈਡੀ ਨੇ ਲਿਖਿਆ ਦਲਬੀਰ ਚੇਤਨ ਉਹਨਾਂ ਦੀ ਬੇਟੀ ਸਰਗੀ ਤੇ ਆਹ ਗੀਤ ਉਹਨਾਂ ਨੇ ਕਿਹਾ ਵੀ ਜੇ ਤੇ ਦੇਣਾ ਤੇ ਸੁਰਿੰਦਰ ਸੋਲ ਗਾਏਗਾ ਨਹੀਂ ਤੇ ਹੋਰ ਕਿਸੇ ਨੂੰ ਨਹੀਂ ਦੇਣਾ ਤੇ ਪਰ ਮੇਰੀ ਖੁਸ਼ਕਿਸਮਤੀ ਸੀ ਕਿ ਮੈਂ ਕਿਹਾ ਚਲੋ ਫਿਰ ਇਹਨੂੰ ਆਪਾਂ ਕਰਦੇ ਮੈਂ ਤਾਂ ਵੀਡੀਓ ਕੀਤਾ ਗਾਣਾ ਖੂਬਸੂਰਤ ਬਣਿਆ ਜ਼ਰੂਰ ਤੁਹਾਨੂੰ ਪਸੰਦ ਆਏਗਾ ਸੋਹਣੀਏ ਪੁੱਛ ਲਵੇ ਤੈਥੋਂ ਮੇਰਾ ਨਾਂ ਕਿਸੇ ਦੇ ਕੋਲ ਗੱਲ ਨਾ ਕਰੀ ਕਿਸੇ ਦੇ ਕੋਲ ਗੱਲ ਨਾ ਕਰੀ ਜੇ ਕੋਈ ਪੁੱਛੇ ਮੇਰਾ ਨਗਰ ਗਰਾਂ ਕਿਸੇ ਦੇ ਕੋਲ ਗੱਲ ਨਾ ਕਰੀ ਸੋਹਣੀਏ ਗੱਲ
ਨਾ ਮੈਂ ਹੈਗਾ ਮੁਕੇਸ਼ ਹੋਰਾਂ ਅਤੇ ਤੁਹਾਨੂੰ ਪਤਾ ਵੀ ਆਪਾਂ ਅੱਜ ਆਪਣੇ ਇਸ ਸ਼ੋਅ ਦੇ ਵਿੱਚ ਹਰਿੰਦਰ ਸੋਹਲ ਭਾਈ ਦਾ ਜਿਹੜਾ ਨੈਕਸਟ ਟਰੈਕ ਆ ਉਹ ਰਿਲੀਜ਼ ਕਰਨ ਜਾ ਰਹੇ ਹਾਂ। ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਚੰਨ ਦੇ ਜਿਹੜੇ ਮਾਲਕ ਨੇ ਉਹ ਇਸ ਵੇਲੇ ਸਾਡੇ ਨਾਲ ਨੇ, ਸਰਦਾਰਸਬੀਰ ਸਿੰਘ ਦਰਦੀ ਜੀ। ਭਾਅ ਜੀ ਜਿਹੜਾ ਗਾਣਾ ਆ ਰਿਹਾ ਪਰੀਆਂ ਵਰਗੀ ਉਹਨੂੰ ਰਿਲੀਜ਼ ਕਰ ਰਿਹਾ, ਅਫੀਸ਼ਲੀ ਉਹਦਾ ਇਹ ਪੋਸਟਰ ਆ ਹਰਿੰਦਰ ਸੋਹਲ ਭਾਈ ਦੇ ਨਾਲ ਲਾਈਵ ਸ਼ੋਅ ਦੇ ਵਿੱਚ। ਅਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਆਪਾਂ ਭਾਅ ਜੀ ਦਾ ਟਰੈਕ ਜਿਹੜਾ ਆਪਣੇ ਸ਼ੋਅ ਦੇ ਵਿੱਚ ਅਸੀਂ ਅੱਜ ਉਹ ਦਿਖਾ ਰਹੇ ਹਾਂ। ਸੋ ਵੀ ਨਾਲ ਦੀ ਨਾਲ ਤੁਹਾਨੂੰ ਗਾਣਾ ਵੀ ਦਿਖਾਉਣਾ ਹੈ ਅੱਜ। ਅਤੇ ਪਹਿਲਾਂ ਤਾਂ ਹਰਿੰਦਰ ਭਾਈ ਬਹੁਤ ਵਧਾਈਆਂ, ਅਤੇ ਵੀ ਭਾਈ ਬਹੁਤ ਬਹੁਤ ਧੰਨਵਾਦ, ਥੈਂਕ ਯੂ ਕਿ ਤੁਸੀਂ ਇਸ ਵੇਲੇ ਇਸ ਲਾਈਵ ਸ਼ੋਅ ਦੇ ਵਿੱਚ ਭਾਅ ਜੀ ਹੁਣ ਦਾ ਜਿਹੜਾ ਪੋਸਟਰ ਆ ਤੁਸੀਂ ਰਿਲੀਜ਼ ਕਰ ਰਹੇ ਹੋ, ਅਤੇ ਭਾਅ ਜੀ ਵੀ ਇੱਥੇ ਨੇ, ਅਤੇ ਮੈਂ ਕਹਿੰਦਾ ਦੋ ਲੈਣਾ ਇਸ ਗਾਣੇ। ਬਿਲਕੁਲ ਬਿਲਕੁਲ, ਮੈਂ ਸਤਵੀਰ ਭਾਅ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਜੀ ਸਾਡੇ ਲਈ ਕੱਢਿਆ ਔਰ ਪਰੀਆਂ ਵਰਗੀ ਨੂੰ ਇੱਕ ਅਸ਼ੀਰਵਾਦ ਦਿੱਤਾ, ਇੱਕ ਅੱਛਾ ਗਾਣਾ, ਖੂਬਸੂਰਤ ਗਾਣਾ ਹੈ ਜੀ, ਔਰ ਐਸ਼ ਆਡੀਓ ਵਾਲੇ ਕਰ ਰਹੇ। ਅਤੇ ਮੈਂ ਸਰ ਦੀਆਂ ਇੱਕ ਦੋ ਲਾਈਨਾਂ ਤੁਹਾਨੂੰ ਸਾਂਝੇ ਕਰਾਂ। ਅੱਜ ਤੱਕ ਤਾਂ ਮੈਂ ਕਾਬੂ ਕਰਕੇ ਰੱਖਿਆ ਸੀ, ਹੁਣ ਦਿਲ ਤੋਂ ਮਜਬੂਰ ਹੋ ਗਿਆ ਹਰਨੇ ਨੂੰ, ਜਿਹੜੀ ਖਾਬਾਂ ਦੇ ਵਿੱਚ ਰੋਜ਼ ਰਾਤ ਨੂੰ ਆਉਂਦੀ ਏ, ਬਾ ਉਮਰਾਂ ਦੇ ਲਈ ਉਸ ਕੁੜੀ ਦੀ ਫੜਨੇ ਨੂੰ, ਬਾ ਉਮਰਾਂ ਦੇ ਲਈ ਉਸ ਕੁੜੀ ਦੀ ਫੜਨੇ ਨੂੰ। ਸੋ ਇਹ ਸੀ ਟਰੈਕ ਜਿਹੜਾ ਪਰੀਆਂ ਵਰਗੀ, ਐਕਸਕਲੂਸਿਵਲੀ ਆਪਾਂ ਆਪਣੇ ਸ਼ੋਅ ਦੇ ਵਿੱਚ ਇਹਨੂੰ ਓਨਰ ਕੀਤਾ ਇਸ ਨੂੰ। ਅਤੇ ਹੁਣ ਤੁਸੀਂ ਇਸ ਜਿਹੜੇ ਟਰੈਕ ਦਾ ਆਨੰਦ ਜਿਹੜਾ ਤੁਸੀਂ ਚੜ੍ਹਦੀ ਕਲਾ ਟਾਈਮ 'ਤੇ ਮਾਣ ਸਕਦੇ, ਇਹਦੇ ਪ੍ਰੋਮੋਸ ਵੀ, ਇਹ ਗਾਣਾ ਵੀ ਲਗਾਤਾਰ ਜਿਹੜਾ ਉਹ ਤੁਸੀਂ ਚੈਨਲ ਦੇ ਉੱਤੇ ਦੇਖ ਸਕਦੇ ਹੋ। ਸੋ ਚੈਨਲ ਦੇ ਵਿੱਚ ਜਦੋਂ ਗਾਣਾ ਦੇਖੋਗੇ ਉਸ ਤੋਂ ਬਾਅਦ ਯੂਟਿਊਬ 'ਤੇ ਜ਼ਰੂਰ ਜਾਇਓ, ਉੱਥੇ ਵੀ ਇਹਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਭਾਈ ਦੇ ਹੋਰ ਵੀ ਬਹੁਤ ਸਾਰੇ ਗਾਣੇ ਜਿਹੜੇ ਆ ਤੁਹਾਨੂੰ ਉੱਥੇ ਮਿਲ ਜਾਣਗੇ। ਸੋ ਭਾਅ ਜੀ ਬੜਾ ਮਜ਼ਾ ਆਉਂਦਾ ਹਮੇਸ਼ਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਕਿਉਂਕਿ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਲੰਬੀ ਸਟਰਗਲ ਜਿਹੜੀ ਆ ਕੀਤੀ ਆ, ਕੰਟੀਨਿਊ ਤੁਸੀਂ ਚੱਲ ਰਿਹਾ ਤੁਹਾਡਾ, ਹਾਂ, ਅਤੇ ਫਿਲਮਾਂ ਵੀ ਕੀਤੀਆਂ, ਫਿਲਮਾਂ 'ਚ ਐਜ਼ ਏ ਮਿਊਜ਼ਿਕ ਡਾਇਰੈਕਟਰ ਵੀ ਕੰਮ ਕੀਤਾ, ਬੈਕਗਰਾਊਂਡ ਮਿਊਜ਼ਿਕ ਵੀ ਕੀਤਾ, ਐਜ਼ ਏ ਸਿੰਗਰ ਵੀ, ਕਿਉਂਕਿ ਇੰਨੀਆਂ ਵੇਰੀਏਸ਼ਨ ਦੇ ਵਿੱਚ ਜਿਹੜਾ ਉਹ ਕੰਮ ਕਰ ਲਿਆ। ਆਪਾਂ ਉਹਦੇ ਬਾਰੇ ਫਿਲਮਾਂ ਦੀ ਗੱਲਬਾਤ ਵੀ ਕਰਾਂਗੇ, ਬੈਕਗਰਾਊਂਡ ਮਿਊਜ਼ਿਕ ਗੱਲਬਾਤ ਕਰਾਂਗੇ, ਆਪਣੇ ਆਲਰੇਡੀ ਪਹਿਲਾਂ ਉਹਨਾਂ ਗੱਲਬਾਤ ਕਰ ਲਈ, ਦੇਖਦੇ ਕੌਣ ਨੇ। ਹੈਲੋ ਜੀ, ਹਾਨੀ ਸੱਭਿਆਚਾਰ ਦੀ ਕਰਨ ਅਸ਼ਲੀਲ ਜਜ਼ਬੇ ਧੂੰਆਂ ਜਿਸ ਤਰ੍ਹਾਂ ਹਵਾ ਪਲੀਤ ਕਰਦਾ, ਗੱਲ ਪਤੇ ਦੀ ਆਖਣੀ ਪਵੇ ਮੈਨੂੰ ਸ਼ੁੱਧ ਆਤਮਾ ਤਾਈਂ ਸੰਗੀਤ ਕਰਦਾ। ਠੀਕ ਹੈ, ਬਾਤ ਮਕੇਸ਼ ਜੀ ਤੇ ਹਰਿੰਦਰ ਸੋਹਲ ਜੀ ਨੂੰ ਇਕਬਾਲ ਸਿੰਘ ਮੇਨ ਮਜ਼ਾਰ ਹਠੂਰ ਜਗਰਾਉਣ ਦੀ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਜੀ, ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਆਏ ਹੋ, ਤੁਹਾਡਾ ਖਾਸ ਧੰਨਵਾਦ ਆ ਜੀ, ਕਿਉਂਕਿ ਅਸੀਂ ਤੁਹਾਨੂੰ ਮੁਹੰਮਦ ਰਫੀ ਦੇ ਰੂਪ ਦੇ ਵਿੱਚ ਬਹੁਤ ਸੁਣਦੇ ਹਾਂ, ਤੁਹਾਡੇ ਬੱਚੇ ਦੇ ਵਿੱਚ ਵੀ ਉਹ ਬਹੁਤ ਕਲਾ ਜੀ ਉਹ ਵੀ ਸੁਣੀ ਆ, ਤੇ ਮੈਨੂੰ ਬਹੁਤ ਅੱਛਾ ਲੱਗਦਾ। ਦੇਖੋ ਅੱਜ ਤੁਸੀਂ ਪਰੀਆਂ ਵਰਗੀ ਦਾ ਵੀ ਪੋਸਟਰ ਰਿਲੀਜ਼ ਕੀਤਾ, ਉਹਦੇ ਲਈ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੇ ਅੱਜ ਮੈਂ ਚਾਹੁੰਦਾ ਵੀ ਅਫਸਾਨਾ ਮੈਨੂੰ ਸੁਣਾ ਦਿਓ ਤੁਸੀਂ ਗੀਤ, ਜਾਂ ਮੁਹੰਮਦ ਰਫੀ ਦਾ ਕੋਈ ਵੀ ਗੀਤ, ਕਿਉਂਕਿ ਮੈਂ ਮੁਹੰਮਦ ਰਫੀ ਦੇ ਕਾਫੀ ਤੌਰ ਤੋਂ ਗੀਤ ਸੁਣੇ ਆ ਜੀ, ਜਿਵੇਂ ਮੈਨੂੰ ਲੱਗਦਾ ਉਹ ਵੀ ਇਹਨਾਂ ਦਾ ਹੀ ਆ, ਬੁੱਕ ਨਾਲ ਪਾਣੀ ਤੂੰ ਪਿਆਰੇ ਕੋਰੀਏ, ਤੇਰਾ ਜੂਠਾ ਕਾਹਨੂੰ ਕਰੀਏ ਗਲਾਸ ਕੋਰੀਏ, ਇਸ ਤਰ੍ਹਾਂ ਦਾ ਕੋਈ ਵੀ ਗੀਤ ਸੁਣਾ ਦਿਓ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ। ਬਹੁਤ ਬਹੁਤ ਸ਼ੁਕਰੀਆ ਇਕਬਾਲ ਭਾਜੀ, ਤੁਸੀਂ ਇੰਨਾ ਧਿਆਨ ਰੱਖਦੇ ਹੋ, ਕਿਉਂਕਿ ਕਾਫੀ ਵਾਰੀ ਭਾਜੀ ਨਾਲ ਗੱਲਬਾਤ ਅੱਗੇ ਵੀ ਹੋ ਚੁੱਕੀ ਆ। ਅੰਮ੍ਰਿਤਸਰ ਦੇ ਲਾਗੇ ਪਿੰਡ ਕੋਟਲਾ ਸੁਲਤਾਨ ਸਿੰਘ, ਉੱਥੋਂ ਦੇ ਜੰਮਪਲ ਨੇ ਜੀ। ਜੀ ਬਿਲਕੁਲ ਜੀ, ਹਾਂਜੀ। ਔਰ ਅਸੀਂ ਮੈਂ ਭਾਜੀ ਅਸੀਂ ਅਕਸਰ ਗੱਲ ਕਰਦੇ ਨਵੇਂ, ਜਿੱਦਾਂ ਮੁਕੇਸ਼ ਅਸੀਂ ਅੰਮ੍ਰਿਤਸਰ ਤੋਂ ਆ ਸਾਰੇ, ਔਰ ਅੰਮ੍ਰਿਤਸਰ ਦੀ ਅਸੀਂ ਆਪਸ ਜਦੋਂ ਆਰਟਿਸਟ ਇਕੱਠੇ ਹੁੰਦੇ ਨਾ, ਜਾਂ ਮਤਲਬ ਕੋਈ ਨਵਾਂ ਐਂਟਰ ਕਰਦਾ ਜਾਂ ਅੰਮ੍ਰਿਤਸਰ ਦਾ ਪਾਣੀ ਪਿਆ ਦਿਓ, ਆਪੇ ਆਰਟਿਸਟ ਕਲਾਕਾਰ ਨੇ ਕਲਾਕਾਰ ਬਣ ਜਾਣਾ ਥੋੜ੍ਹਾ ਜਿਹਾ, ਕਿਉਂਕਿ ਬਹੁਤ ਸਾਰੇ ਹਿੰਦੀ ਫਿਲਮ ਇੰਡਸਟਰੀ ਨੂੰ ਬਹੁਤ ਸਾਰੇ ਕਲਾਕਾਰ ਦਿੱਤੇ ਨੇ ਅੰਮ੍ਰਿਤਸਰ ਨੇ, ਹੁਣ ਵੀ ਇਸ ਵੇਲੇ ਦੇਖ ਰਹੇ ਆਪਾਂ ਕਿੰਨੇ ਸਾਰੇ ਆਪਣੇ ਸਾਰੇ ਕਰ ਰਹੇ ਸਾਰੇ ਆਪਣੇ। ਔਰ ਰਫੀ ਸਾਹਿਬ ਦਾ ਅਸੀਂ ਬਹੁਤ ਸਾਰੇ, ਕਿਉਂਕਿ ਅੰਮ੍ਰਿਤਸਰ ਦੇ ਲੱਗੇ ਸੀਗੇ, ਮੈਂ ਇੱਕ ਰਫੀ ਸਾਹਿਬ ਦਾ ਮੈਂ ਤੋਂ ਰੋਕਣ ਲੱਗਾ, ਤੁਸੀਂ ਰਫੀ ਨਾਈਟ ਜਿਹੜੀ ਹਮੇਸ਼ਾ ਕਰਾਉਂਦੇ, ਹਾਂਜੀ ਹਾਂਜੀ, ਹਰ ਸਾਲ ਉਹ ਸ਼ੋਅ ਜਿਹੜਾ ਬਹੁਤ ਵੱਡਾ ਇੱਕ ਸ਼ੋਅ ਹੁੰਦਾ, ਬਹੁਤ ਵੱਡਾ, ਤੇ ਹੁਣ ਲਾਸਟ ਜਿਹੜਾ ਸੀ ਉਹਦੇ ਬਾਰੇ ਦੱਸਿਓ। ਹਾਂ ਮੈਂ ਕਿਉਂਕਿ ਰਫੀ ਸਾਹਿਬ ਨਾਲ ਪਿਆਰ ਕਰਦਾ ਬਹੁਤ ਜ਼ਿਆਦਾ, ਔਰ ਪਿਛਲੇ 15 ਸਾਲ ਤੋਂ ਅਸੀਂ ਮੁਹੰਮਦ ਰਫੀ ਨਾਈਟ ਕਰਵਾ ਰਹੇ ਅੰਮ੍ਰਿਤਸਰ ਦੇ ਵਿੱਚ, ਔਰ ਬਹੁਤ ਖੂਬਸੂਰਤ ਇਹ ਪ੍ਰੋਗਰਾਮ ਜਿਹੜਾ ਹਮੇਸ਼ਾ, ਇਸ ਵਾਰ ਅਸੀਂ 28 ਜੁਲਾਈ ਨੂੰ ਕੀਤਾ ਸੀਗਾ,
ਤੇ ਬਹੁਤ ਸਾਰੇ ਲੋਕ ਜਿਹੜੇ ਅੰਮ੍ਰਿਤਸਰ ਦੇ ਜਿਹੜੇ ਅੱਛਾ ਸੰਗੀਤ ਸੁਣਨ ਵਾਲੇ ਨੇ ਉਹ ਉੱਥੇ ਹੁੰਮ ਹੁਮਾ ਕੇ ਪਹੁੰਚ ਹਜ਼ਾਰਾਂ ਦੀ ਗਿਣਤੀ ਵਿੱਚ ਔਰ ਪਰਿਵਾਰਾਂ ਸਮੇਤ ਸਾਡਾ ਫੰਕਸ਼ਨ ਇੱਦਾਂ ਦਾ ਪਰਿਵਾਰਕ ਫੰਕਸ਼ਨ ਹੁੰਦਾ ਕੋਈ ਇਹ ਨਹੀਂ ਲੱਗਦਾ ਯਾਰ ਆਪਾਂ ਕਿੱਦਾਂ ਤਾਂ ਕੋਈ ਲੱਚਰਤਾ ਨਹੀਂ ਸਿਰਫ ਰਫੀ ਸਾਹਿਬ ਦੀ ਗੱਲ ਸਿਰਫ ਰਫੀ ਸਾਹਿਬ ਹੁਣ ਦੇ ਹਿੰਦੀ ਉਹਨਾਂ ਦੇ ਪੰਜਾਬੀ ਬਹੁਤ ਸਾਰੇ ਗਾਣੇ ਆ ਇੱਦਾਂ ਦੇ ਜਿਹੜੇ ਜਿੱਦਾਂ ਉਹਨਾਂ ਨਾਲ ਬਾਣੀ ਬੁੱਕ ਨਾਲ ਪਿਆ ਦੇ ਉਹ ਵੀ ਇੱਦਾਂ ਦੇ ਮੈਂ ਇੱਕ ਰਫੀ ਸਾਹਿਬ ਦਾ ਗਾਣਾ ਸੁਣਾਉਂਦਾ ਤੁਹਾਨੂੰ ਦਾਣਾ ਪਾਣੀ ਖਿੱਚ ਕੇ ਲਿਆਉਂਦਾ ਕੌਣ ਕਿਸੇ ਦਾ ਖਾਂਦਾ ਹੋ ਦਾਣਾ ਪਾਣੀ ਬਈ ਦਾਣਾ ਪਾਣੀ ਖਿੱਚ ਕੇ ਲਿਆਉਂਦਾ ਕੌਣ ਕਿਸੇ ਦਾ ਖਾਂਦਾ ਹੋ ਦਾਣਾ ਪਾਣੀ ਕਾਨੂੰ ਕਰਨਾ ਏ ਝਗੜੇ ਚੇੜੇ ਨਾ ਵਸ ਤੇਰੇ ਨਾ ਵਸ ਮੇਰੇ ਓ ਨਾ ਵਸ ਮੇਰੇ ਕਾਨੂੰ ਕਰਨਾ ਏ ਝਗੜੇ ਚੇੜੇ ਨਾ ਵਸ ਤੇਰੇ ਨਾ ਵਸ ਮੇਰੇ ਓ ਨਾ ਵਸ ਮੇਰੇ ਦਾਣਾ ਪਾਣੀ ਖਿੱਚ ਕੇ ਲਿਆਉਂਦਾ ਕੌਣ ਕਿਸੇ ਦਾ ਖਾਂਦਾ ਹੋ ਦਾਣਾ ਪਾਣੀ ਕੀ ਬਾਤ ਭਾਜੀ ਭਾਜੀ ਵੈਸੇ ਤਾਂ ਗਾਣੇ ਆਪਣੇ ਆਲਰੇਡੀ ਇੰਨੇ ਪਏ ਹੈ ਆਪਾਂ ਵੀਡੀਓ ਸਿਖਾਉਣੀਆਂ ਮੈਂ ਸੁਣਿਆ ਦੋ ਲੈਣਾ ਨਾ ਮੈਂ ਕਾਲਰ ਵੀ ਲੜੀ ਨੇ ਪਰ ਉਹਨਾਂ ਤੋਂ ਪਹਿਲਾਂ ਮੈਂ ਦੋ ਲੈਣਾ ਵਧਾਉਣੀਆਂ ਸੁਣੋ ਸੁਣੋ ਭਾਜੀ ਹਾਂ ਦੇਖੋ ਫੋਕ ਸਾਡੇ ਅੰਗ ਸੰਗ ਚੱਲਦਾ ਅਸੀਂ ਜਿੱਦਾਂ ਜਿੱਦਾਂ ਆਪਣੇ ਬਜ਼ੁਰਗਾਂ ਕੋਲ ਸੁਣਦੇ ਹਾਂ ਮਾਵਾਂ ਕੋਲੋਂ ਦਾਦੀਆਂ ਕੋਲੋਂ ਸੁਣੇ ਨੇ ਮੈਂ ਵੀ ਇੱਕ ਪਿਛਲੇ ਦਿਨ ਇੱਕ ਐਲਬਮ ਵੀ ਕੀਤੀ ਦੋ ਸਾਲ ਪਹਿਲਾਂ ਲੋਕ ਰੰਗ ਉਹਦੇ 'ਚ ਸਾਰੇ ਲੋਕ ਗੀਤ ਸੀਗੇ ਪਰ ਵਧਾਣੀ ਹੈ ਜਿਹੜਾ ਮੇਰਾ ਫੇਵਰੇਟ ਗੀਤ ਆ ਮੈਂ ਅੱਛਾ ਲੱਗਾ ਕਿ ਤੁਸੀਂ ਮੈਨੂੰ ਯਾਦ ਕਰਾਇਆ ਗੱਲ ਮਧਾਣੀਆਂ ਮਧਾਣੀਆਂ ਹਾਇਓ ਮੇਰੇ ਡਾਡਿਆ ਰੱਬਾ ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਹਾਏ ਹਾਇਓ ਮੇਰੇ ਡਾਡਿਆ ਰੱਬਾ ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਹਾਏ ਮਧਾਣੀਆਂ ਪਰਦੇਸਣ ਹੋਈ ਹੈ ਬਾਬਲ ਤੇਰੇ ਮਹਿਲਾਂ ਵਿੱਚੋਂ ਤੇਰੀ ਲਾਡੋ ਪਰਦੇਸਣ ਹੋਈ ਲੋਈ ਲੋਈ ਯਾਰ ਕਿਆ ਫੀਲ ਹੈ ਭਾਈ ਯਾਰ ਕਿਉਂਕਿ ਗਾਣੇ ਆਪਣੇ ਆਪ 'ਚ ਰਿਸ਼ਤੇਦਾਰ ਰਿਸ਼ਤਿਆਂ ਨਾਲ ਜੁੜੇ ਨਾ ਗਾਣੇ ਮਤਲਬ ਕਿ ਧੀਆਂ ਜਿਹੜੀਆਂ ਨੇ ਦੇਖੋ ਕਿੱਥੇ ਜੰਮਦੀਆਂ ਨੇ ਕਿੱਦਾਂ ਪਲਦੀਆਂ ਨੇ ਫਿਰ ਕਿੱਥੇ ਜਾਂਦੀਆਂ ਨੇ ਕਿੱਦਾਂ ਦੇ ਅੱਗੋਂ ਲੇਖ ਲਿਖੇ ਗਏ ਨੇ ਕੀ ਹੈ ਕਿਸੇ ਨੂੰ ਕੁਛ ਨਹੀਂ ਪਤਾ ਪਰ ਫਿਰ ਵੀ ਇੱਕ ਕੁਦਰਤ ਦਾ ਇੱਕ ਨਿਯਮ ਹੈ ਜੋ ਸਾਡੇ ਸਮਾਜ ਦਾ ਬਣਿਆ ਉਹ ਫਿਰ ਮੈਂ ਕਹਿੰਦਾ ਭਾਜੀ ਇਹ ਜਦੋਂ ਇਹ ਚੀਜ਼ ਸੁਣਦੇ ਹਾਂ ਸਡਨਲੀ ਧਿਆਨ ਚੱਲ ਜਾਂਦਾ ਬਿਲਕੁਲ ਤੁਹਾਡੇ ਘਰ 'ਚ ਜਿਹੜੀਆਂ ਵੀ ਫੀਮੇਲਸ ਨੇ ਬਿਲਕੁਲ ਬਿਲਕੁਲ ਤੁਹਾਡੇ ਦਿਲ ਦੇ ਵਿੱਚ ਉਹਨਾਂ ਦੀ ਰਿਸਪੈਕਟ ਵੱਧ ਜਾਂਦੀ ਹੈ ਮਤਲਬ ਕਿ ਤੁਹਾਡੇ ਫੀਲਿੰਗਸ ਵੱਧ ਜਾਂਦੀਆਂ ਨੇ ਹੁਣ ਤੁਸੀਂ ਗਾ ਰਹੇ ਮੇਰਾ ਧਿਆਨ ਇੱਕਦਮ ਚੱਲ ਗਿਆ ਮੇਰੀ ਦੋਨੋਂ ਸਿਸਟਰ ਵਾਲਾ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ ਕਿੱਦਾਂ ਰੋਏ ਸੀ ਆਪਾਂ ਕਿਆ ਫੀਲਿੰਗਸ ਨੇ ਭਾਜੀ ਮਤਲਬ ਚੰਗੀ ਜਿਹੜੀ ਗਾਇਕੀ ਹੈ ਇਹ ਕਿਤਨਾ ਕਿਤੇ ਸਾਡੇ ਸਮਾਜ ਨੂੰ ਬਹੁਤ ਲੋੜ ਹੈ ਦੀ ਰਿਸ਼ਤਿਆਂ ਨੂੰ ਕੋਲ ਲੈ ਕੇ ਆਉਣਾ 뮤직 ਦਾ ਚੰਗੀ ਗਾਇਕੀ ਸੇਧ ਦਿੰਦੀ ਹੈ ਬਿਲਕੁਲ ਸੇਧ ਦਿੰਦੀ ਹੈ ਸਾਨੂੰ ਅਸੀਂ ਕੀ ਕਰ ਰਹੇ ਸੀ ਕਿੱਧਰ ਨੂੰ ਜਾ ਰਹੇ ਹਾਂ ਉਹ ਸਭ ਉਹਦੇ ਤੋਂ ਰੋਕਦੀ ਹੈ ਸਾਨੂੰ ਬਿਲਕੁਲ ਸਹੀ ਗੱਲ ਕਾਲ ਰੈਡੀ ਆਪਾਂ ਨਾਲ ਗੱਲਬਾਤ ਕਰਦੇ ਹਾਂ ਬਹੁਤ ਮਜ਼ਾ ਆ ਰਿਹਾ ਜੀ ਐਪੀਸੋਡ ਕਰਕੇ ਮੈਨੂੰ ਸੋ ਦੇਖਦੇ ਕੌਣ ਨੇ ਹੈਲੋ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਕੀ ਹਾਲ ਜੀ ਠੀਕ ਠਾਕ ਹੋ ਹਾਂ ਬਹੁਤ ਵਧੀਆ ਸਰ ਮੈਂ ਕਿਹਾ ਤੁਸੀਂ ਅੱਜ ਗੁੱਸੇ ਨਾ ਹੋ ਜਾਓ ਵੀ ਅੱਜ ਆਏ ਨਹੀਂ ਹੈ ਮੁੜ ਕੇ ਮੈਂ ਕਿਹਾ ਤੁਸੀਂ ਕਹਿ ਦੇਣਾ ਕਿ ਤੁਸੀਂ ਪ੍ਰੋਗਰਾਮ ਨਹੀਂ ਦੇਖਿਆ ਲੱਗਦਾ ਮੈਂ ਤਾਂ ਵਾਕੇ ਗੁੱਸੇ ਹੋ ਜਾਂਦਾ ਫਿਰ ਥੈਂਕ ਯੂ ਭਾਜੀ ਥੈਂਕ ਯੂ ਫੋਨ ਕਰਨ ਲਈ ਭਾਜੀ ਗੱਲ ਕਰੋ ਮੈਨੂੰ ਲੱਗਦਾ ਵੀ ਤੁਸੀਂ ਜਿੱਦਾਂ ਦੀ ਗਾਇਕੀ ਸੁਣਦੇ ਹੋ ਤੇ ਭਾਜੀ ਹੁਣੀ ਅੱਜ ਬਿਲਕੁਲ ਪਰਫੈਕਟ ਇੱਥੇ ਪਹੁੰਚੇ ਨੇ ਤੁਸੀਂ ਪਲੀਜ਼ ਜ਼ਰੂਰ ਗੱਲ ਕਰੋ ਪਹਿਲਾਂ ਤਾਂ ਜੀ ਅੱਜ ਵੇਖੋ ਕਿੱਡਾ ਖੁਸ਼ੀ ਦਾ ਮੌਕਾ ਵੀ ਇਹਨਾਂ ਦਾ ਤੁਸੀਂ ਐਲਬਮ ਰਿਲੀਜ਼ ਕੀਤੀ ਆ ਤੇ ਤੁਹਾਡੇ ਵੇਖੋ ਡਾਇਰੈਕਟਰ ਸਾਹਿਬ ਖੁਦ ਆ ਕੇ ਰਿਲੀਜ਼ ਕਰਕੇ ਗਏ ਆ ਤੇ ਇਹਦੇ ਵਿੱਚ ਚਲੋ ਸਾਨੂੰ ਵੀ ਖੁਸ਼ੀ ਦਾ ਮੌਕਾ ਨਾਲ ਮਿਲਿਆ ਵੀ ਅਸੀਂ ਇਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋ ਸਕੇ ਆ ਜੀ ਬਿਲਕੁਲ ਜੀ ਬਿਲਕੁਲ ਬਹੁਤ ਸ਼ੁਕਰੀਆ ਭਾਜੀ ਸ਼ੁਕਰੀਆ ਹਾਂਜੀ ਤੇ ਬਾਕੀ ਸਰ ਮੈਂ ਤੁਹਾਡਾ ਗਾਣਾ ਸੁਣਨਾ ਸੀਗਾ ਨੈਣਾ ਦੇ ਤੀਰ ਅੱਛਾ ਜੀ ਹਾਂਜੀ ਤੇ ਬਾਕੀ ਮੈਂ ਤੁਸੀਂ ਮੈਨੂੰ ਲੱਗਦਾ ਵੀ 5 ਤਰੀਕ ਨੂੰ ਆ ਰਹੇ ਹਾਂ ਜਲੰਧਰ ਤੇ ਤੁਹਾਨੂੰ ਉੱਥੇ ਜ਼ਰੂਰ ਮਿਲਾਂਗੇ ਅਸੀਂ ਉੱਥੇ ਜਾ ਰਹੇ ਹਾਂ ਜੀ ਜ਼ਰੂਰ ਜ਼ਰੂਰ ਸਰ ਜ਼ਰੂਰ ਜ਼ਰੂਰ ਮੈਂ ਮੈਨੂੰ ਬੜੀ ਖੁਸ਼ੀ ਹੁੰਦੀ ਆ ਆਪਣੇ ਸੱਜਣਾ ਮਿੱਤਰਾਂ ਨੂੰ ਮਿਲ ਕੇ ਤੇ ਜ਼ਿਆਦਾ ਠੰਡ ਪੈਂਦੀ ਹੈ ਭਾਜੀ ਹਾਂਜੀ ਹਾਂਜੀ ਇਹ ਤਾਂ ਠੰਡ ਤਾਂ ਸਹੀ ਗੱਲ ਮਿਲਦੀ ਹੈ ਜਿਵੇਂ ਤੁਸੀਂ
ਮੰਨ ਲਓ ਅਸੀਂ ਤੁਹਾਡੀ ਖੁਸ਼ੀ ਹੋਏ ਸ਼ਾਮਿਲ ਹੋਏ, ਮੈਨੂੰ ਸਾਨੂੰ ਆਪ ਨੂੰ ਬਹੁਤ ਠੰਡ ਮਹਿਸੂਸ ਹੋਈ ਵੀ ਅਸੀਂ ਤੁਹਾਡੇ ਨਾਲ ਮੰਨ ਲਓ ਅੱਜ ਗੱਲ ਕਰ ਰਹੇ ਹਾਂ ਤੁਹਾਡੇ ਨਾਲ, ਮੈਨੂੰ ਖੁਸ਼ੀ ਦੇ ਵਿੱਚ ਸ਼ਾਮਿਲ ਹੋ ਚੁੱਕੇ ਹਾਂ ਜੀ। ਨਹੀਂ ਜ਼ਰੂਰ ਭਾਅ ਜੀ, ਕੀ ਆਪਣਾ ਸ਼ੁਭ ਨਾਮ ਕੀ ਹੈ ਜੀ? ਮੈਂ ਪਿੰਡ ਫਤਿਹਗੜ੍ਹ ਪੰਜਤੂਰ ਜ਼ਿਲ੍ਹੇ ਮੋਗੇ ਤੋਂ ਸਵਰਨ ਸਿੰਘ ਭੱਟੀ ਬੋਲ ਰਿਹਾ ਜੀ। ਅਰੇ ਭੱਟੀ ਸਾਹਿਬ, ਕੀ ਹਾਲ ਹੈ, ਠੀਕ ਹੋ? ਹਾਂਜੀ ਹਾਂਜੀ ਠੀਕ ਆ ਜੀ। ਚਲੋ ਸਰ ਬਹੁਤ ਵਧੀਆ, ਆਪਾਂ ਕੋਈ ਨਹੀਂ ਮਿਲਾਂਗੇ, ਆਪਾਂ ਹੋਰ ਵੀ ਭਵਿੱਖ 'ਚ ਕੁਛ ਵੀ ਹੋਏਗਾ ਤਾਂ ਜ਼ਰੂਰ ਮਿਲਿਆ ਕਰਾਂਗੇ ਆਪਸ 'ਚ। ਹਾਂਜੀ ਹਾਂਜੀ ਸਰ। ਅੱਜ ਤੁਸੀਂ ਦੇਖੋ ਕਿੱਡਾ ਖੂਬਸੂਰਤ ਆ ਮੁਕੇਸ਼ ਹੋਣਾ ਦਾ ਪ੍ਰੋਗਰਾਮ, ਚੜ੍ਹਦੀ ਕਲਾ, ਤੁਸੀਂ ਵੀ ਚੜ੍ਹਦੀ ਕਲਾ ਚਲੋ ਚੜ੍ਹ। ਇਹਨਾਂ ਤੋਂ ਡਰ ਲੱਗਦਾ ਰਹਿੰਦਾ ਜੇ ਜਿੱਦਣ ਮੰਨ ਲਓ ਪ੍ਰੋਗਰਾਮ ਨਾ ਸੁਣੀਏ, ਤੇ ਇੰਜ ਲੱਗਦਾ ਰਹਿੰਦਾ ਵੀ ਜੇ ਮੰਨ ਲਓ ਵੀ ਉਹਨਾਂ ਨੂੰ ਪਤਾ ਲੱਗ ਗਿਆ ਜੇ ਪ੍ਰੋਗਰਾਮ ਸੁਣਿਆ ਸਾਡੇ ਨਾਲ ਗੁੱਸੇ ਹੋ ਜਾਣਗੇ ਜੀ, ਕਰਦੇ ਰਹਿੰਦੇ ਆ ਜੀ। ਇਹ ਨਹੀਂ ਇਹ ਭਾਜੀ ਉੱਪਰੋਂ ਉੱਪਰੋਂ ਏਦਾਂ ਅੰਦਰੋਂ ਬੜਾ ਬੀਬਾ ਗੁੱਸੇ ਹੋ ਜਾਂਦੇ, ਅੰਦਰੋਂ ਅੰਦਰੋਂ ਬਹੁਤ ਬੀਬਾ ਮੁੰਡਾ, ਮੈਨੂੰ ਤੇ ਪਤਾ ਕਿਉਂਕਿ ਅਸੀਂ ਇਕੱਠੇ ਬਹੁਤ ਕੰਮ ਕੀਤਾ ਤੇ ਮੈਂ ਇਹਨਾਂ ਦੇ ਮੁਕੇਸ਼ ਹੋਣਾ ਦੀ ਬਹੁਤ ਸਾਰੀ ਸਟਰਗਲ ਦੇਖੀ ਹੈ ਜਦੋਂ ਨਵਾਂ ਨਵਾਂ ਸ਼ੁਰੂ ਕਰ, ਅੱਜ ਤੱਕ ਜਿੰਨੀ ਹੁਣ ਤਰੱਕੀ ਕਰ ਰਹੇ ਨੇ, ਜਿੰਨਾ ਵਧੀਆ ਕੰਮ ਕਰ ਰਹੇ ਨੇ, ਫਿਲਮਾਂ ਵੀ ਬਣਾ ਰਹੇ ਨੇ, ਉਹ ਮੈਂ ਬੜੀ ਵਧੀਆ ਗੱਲ ਲੱਗਦੀ ਹੈ ਇਹਨਾਂ ਦੀ, ਇਹਨਾਂ ਨੇ ਬਹੁਤ ਕੰਮ ਕੀਤਾ। ਬਹੁਤ ਬਹੁਤ ਸ਼ੁਕਰੀਆ ਸਰ। ਥੈਂਕ ਯੂ ਭਾਜੀ, ਥੈਂਕ ਯੂ, ਥੈਂਕ ਯੂ ਭਾਜੀ। ਟਾਈਮ ਜਿਹੜਾ ਵਾਈਂਡ ਅਪ ਦਾ ਆ ਗਿਆ ਜੀ ਜੀ ਜੀ, ਤੇ ਭਾਜੀ ਨਾਲ ਡਿਮਾਂਡ ਕੀਤੀ ਗਾਣੇ ਦੀ, ਪਰ ਮੈਂ ਰਿਕੁਐਸਟ ਕਰਦਾ ਭਾਈ ਦੋ ਲੈਣਾ ਜ਼ਰੂਰ ਸਕਦੇ, ਸ਼ਾਇਦ ਅਸੀਂ ਵੀਡੀਓ ਨਾ ਵਿਖਾ ਪਾਈਏ ਕਿਉਂਕਿ ਥੋੜ੍ਹੀਆਂ ਜਿਹੀਆਂ ਗੱਲਾਂ ਹਾਲੇ ਬਾਕੀ ਨੇ ਕਰਨੀਆਂ ਮੇਰੀਆਂ। ਸੋ ਜਿਹੜਾ ਮੇਰੇ ਕੋਲ ਬਿਲਕੁਲ ਥੋੜ੍ਹਾ ਜਿਹਾ ਪਿੱਛੇ ਟਾਈਮ ਆ, ਮੈਂ ਕਹਿੰਦਾ ਵੀ ਆਪਾਂ ਗੱਲਾਂ ਨਾ ਕਰ ਲਈਏ ਟਾਈਮ, ਅਤੇ ਜਿੰਨਾ ਜਿੰਨਾ ਨੇ ਗਾਣੇ ਦੇਖਣੇ ਸਾਰੇ ਗਾਣੇ ਭਾਈ ਦੇ ਯੂਟਿਊਬ ਦੇ ਉੱਤੇ ਹੈਗੇ ਨੇ, ਤੁਸੀਂ ਗਾਣੇ ਸਾਰੇ ਦੇਖ ਸਕਦੇ ਹੋ। ਬਾਕੀ ਚੜ੍ਹਦੀ ਕਲਾ ਟਾਈਮ ਟੀ ਵੀ ਹਮੇਸ਼ਾ ਰੈਡੀ ਆ ਉਹਨਾਂ ਆਰਟਿਸਟਾਂ ਲਈ ਜਿਹੜੇ ਆਰਟਿਸਟ ਵਾਕਈ ਡਿਜ਼ਰਵ ਕਰਦੇ ਆ, ਸੋ ਇਹ ਪਲੇਟਫਾਰਮ ਉਹਨਾਂ ਸਾਰਿਆਂ ਦੀ ਹੈਗਾ। ਸੋ ਮੈਂ ਜਿੱਦਾਂ ਦੱਸਿਆ ਕਿ ਸਾਡੇ ਚੈਨਲ ਦੇ ਓਨਰ ਸਤਬੀਰ ਸਿੰਘ ਦਰਦੀ ਸਰ ਸਪੈਸ਼ਲ ਇੱਥੇ ਪਹੁੰਚੇ, ਸਪੈਸ਼ਲ ਉਹਨਾਂ ਨੇ ਪੋਸਟਰ ਰਿਲੀਜ਼ ਕੀਤਾ, ਸੋ ਆਪਾਂ ਹਮੇਸ਼ਾ ਤਿਆਰ ਹਾਂ। ਨਾਲ ਜਿਨ੍ਹਾਂ ਦੇ ਹੈਪੀ ਬਰਥਡੇ ਨੇ ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਸਾਡੀ ਪੂਰੀ ਟੀਮ ਵੱਲੋਂ ਜਨਮਦਿਨ ਦੀਆਂ ਬਹੁਤ ਬਹੁਤ ਵਧਾਈਆਂ। ਲਗਾਤਾਰ ਅਸੀਂ ਫੋਟੋ ਜਿਹੜੀ ਦਿਖਾਉਂਦੇ ਰਹਿੰਦੇ ਹਾਂ, ਸੋ ਤੁਹਾਡੇ ਵੀ ਜੇਕਰ ਬਰਥਡੇ ਆ ਜਾਂ ਮੈਰਿਜ ਅਨਿਵਰਸਰੀ ਹੈ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ। ਹਮੇਸ਼ਾ ਇੱਕੋ ਗੱਲ ਮੈਂ ਕਹਿੰਦਾ ਕਿ ਇਹ ਸ਼ੋਅ ਨਹੀਂ ਆ, ਇੱਕ ਫੈਮਿਲੀ ਆ, ਆਪਾਂ ਫੈਮਿਲੀ ਮੋਗ ਗੱਲ ਕਰਦੇ ਹਾਂ, ਇਸ ਲਈ ਮੈਂ ਨਾਰਾਜ਼ ਵੀ ਹੋ ਜਾਣਾ, ਗੁੱਸੇ ਗਿਲੇ ਵੀ ਕਰ ਲੈਂਦੇ ਹਾਂ। ਸੋ ਚੜ੍ਹਦੀ ਕਲਾ ਟਾਈਮ ਟੀ ਵੀ ਤੁਹਾਡਾ ਚੈਨਲ ਆ, ਵੀ ਜਿੱਥੇ ਜਿੱਥੇ ਚੈਨਲ ਤੁਹਾਨੂੰ ਲੱਗਦਾ ਵੀ ਕਿਸੇ ਜਗ੍ਹਾ 'ਤੇ ਨਹੀਂ ਵੀ ਚੱਲਦਾ, ਤੁਸੀਂ ਪਰਸਨਲੀ ਆਪ ਹੱਕ ਨਾਲ ਕਹਿ ਸਕਦੇ ਹੋ ਵੀ ਆਹ ਚੈਨਲ ਇੱਥੇ ਔਨ ਕਰੋ ਜੀ, ਕਿਉਂਕਿ ਤੁਹਾਡਾ ਚੈਨਲ ਆ ਭਾਅ ਜੀ। ਸੋ ਭਾਅ ਜੀ ਗਾਣਿਆਂ ਦੀ ਇੱਕ ਲੰਬੀ ਲਿਸਟ ਜਿਹੜੀ ਸਾਡੇ ਕੋਲ ਵੀਡੀਓ ਪਈ ਹੋਈ ਆ, ਅਤੇ ਪਰ ਜਿਹੜਾ ਭਾਈ ਨੇ ਡਿਮਾਂਡ ਕੀਤਾ ਆਪਾਂ ਦੋ ਲੈਣਾ ਉਹਦੀਆਂ ਇੱਦਾਂ। ਇਹ ਮੇਰੇ ਦੋਸਤ ਰਜਿੰਦਰ ਰੰਧਾਵਾ ਹੋਣਾ ਦਾ ਗੀਤ ਆ ਜੀ, ਬਹੁਤ ਖੂਬਸੂਰਤ ਆ। ਗੱਭਰੂ ਨੂੰ ਇਹਨਾਂ ਜੇ ਪਸੰਦ ਕਰਦੀ, ਬੋਲਣ ਤੋਂ ਕਿਹੜੀ ਗੱਲ ਸੰਗ ਕਰਦੀ, ਗੱਭਰੂ ਨੂੰ ਇਹਨਾਂ ਜੇ ਪਸੰਦ ਕਰਦੀ, ਬੋਲਣ ਤੋਂ ਕਿਹੜੀ ਗੱਲ ਸੰਗ ਕਰਦੀ, ਗੇੜੇ ਉੱਤੇ ਗੇੜਾ ਰੱਖ ਮਾਰ ਜਾਣੀਏ, ਗੇੜੇ ਉੱਤੇ ਗੇੜਾ ਰੱਖ ਮਾਰ ਜਾਣੀਏ, ਆਪੇ ਹੀ ਬਹਾਨਾ ਕੋਈ ਲੱਭ ਜਾਊਗਾ, ਮਾਰੀ ਚੱਲ ਲੈਣਾ ਵਾਲੇ ਪੀਰ ਗੋਰੀਏ, ਕੋਈ ਤਾਂ ਟਿਕਾਣੇ ਜਾ ਕੇ ਲੱਗ ਜਾਊਗਾ, ਮਾਰੀ ਚੱਲ ਲੈਣਾ ਵਾਲੇ ਪੀਰ ਗੋਰੀਏ, ਕੋਈ ਤਾਂ ਟਿਕਾਣੇ ਜਾ ਕੇ ਲੱਗ ਜਾਊਗਾ। ਕਿਆ ਬਾਤ ਹੈ ਜੀ। ਸੋ ਜੀ ਟਾਈਮ ਜਿਹੜਾ ਬਿਲਕੁਲ ਹੁਣ ਖਤਮ ਹੋ ਚੁੱਕਿਆ, ਪਰ ਜਾਂਦੇ ਤੁਹਾਨੂੰ ਮੈਂ ਇੱਕ ਵਾਰੀ ਫਿਰ ਕਹਿਣਾ ਚਾਹੁੰਦਾ ਕਿ ਹਰਿੰਦਰ ਸੋਰ ਭਾਈ ਦੇ ਸਾਰੇ ਗਾਣੇ ਤੁਸੀਂ ਯੂਟਿਊਬ ਦੇ ਉੱਤੇ ਦੇਖ ਸਕਦੇ ਹੋ। ਚੜ੍ਹਦੀ ਕਲਾ ਟਾਈਮ ਟੀ ਵੀ ਦੇ ਨਾਲ ਦੀ ਨਾਲ ਸਾਰੇ ਗਾਣੇ ਅਸੀਂ ਚਲਾਉਂਦੇ ਰਹਿੰਦੇ ਹਾਂ, ਹਮੇਸ਼ਾ ਤੁਸੀਂ ਜ਼ਰੂਰ ਚੈਨਲ ਦੇ ਨਾਲ ਜੁੜੇ ਰਹੋ, ਅਤੇ ਜੇਕਰ ਤੁਸੀਂ ਭਾਈ ਦੇ ਪ੍ਰੋਗਰਾਮ ਬੁੱਕ ਕਰਾਉਣਾ ਚਾਹੁੰਦੇ ਹਾਂ ਤਾਂ ਜ਼ਰੂਰ ਕਰਾਇਓ। ਮਿਊਜ਼ਿਕ ਦੀ ਗੱਲ ਕਰਨੀ ਤਾਂ ਵੀ ਜ਼ਰੂਰ ਕਰਿਓ, ਲਗਾਤਾਰ ਨੰਬਰ ਭਾਈ ਦਾ ਵੀ ਡਿਸਪਲੇ ਕਰ ਰਹੇ ਹਾਂ, ਕਿਉਂਕਿ ਜਿਹੜੇ ਚੰਗੇ ਆਰਟਿਸਟ ਉਹਨਾਂ ਨੂੰ ਪ੍ਰਮੋਟ ਕਰਨ ਲਈ ਚੜ੍ਹਦੀ ਕਲਾ ਟਾਈਮ ਟੀ ਵੀ ਹਮੇਸ਼ਾ ਰੜੀ ਹੈ। ਭਾਅ ਜੀ ਬੜਾ ਅੱਛਾ ਲੱਗਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਸੱਚੀ ਜੀ ਕਰਦਾ ਕਿੰਨੀਆਂ ਹੀ ਕਰੀ ਕਰੀ ਹੈ। ਬਹੁਤ ਸ਼ੁਕਰੀਆ ਚੜ੍ਹਦੀ ਕਲਾ ਟਾਈਮ ਟੀ ਵੀ ਪੂਰੀ ਟੀਮ ਦਾ, ਔਰ ਮੈਂ ਚਾਹਾਂਗਾ ਕਿ ਚੈਨਲ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ, ਔਰ ਇੱਦਾਂ ਚੜ੍ਹਦੀ ਕਲਾ 'ਚ ਰਹੇ, ਔਰ ਆਪਣੇ ਦਰਸ਼ਕਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਭਾਅ ਜੀ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਕਿ ਤੁਸੀਂ ਚੈਨਲ ਨੂੰ ਇੰਨਾ ਪਿਆਰ ਕਰਦੇ, ਸ਼ੋਅ ਨੂੰ ਇੰਨਾ ਪਿਆਰ ਕਰਦੇ, ਪਿਆਰ ਸਭ ਬਰਕਰਾਰ ਰੱਖਿਓ। ਹਮੇਸ਼ਾ ਮੈਂ ਕਹਿੰਦਾ ਨਾ ਕਿ ਮੇਰੇ ਤੋਂ ਲਫ਼ਜ਼ਾਂ ਦੀ ਕਮੀ ਆ, ਕੋਝਾ ਆ ਥੋੜ੍ਹਾ ਜਿਹਾ, ਮੈਂ ਜੇ ਕਿਤੇ ਵੱਧ ਘੱਟ ਵੀ ਬੋਲਿਆ ਜਾਵੇ ਤਾਂ ਬੱਚਾ ਸਮਝ ਕੇ ਕਹੀਦਾ ਨਾ ਕੋਈ ਗੱਲ ਨਹੀਂ, ਉਹ ਜਾਣੇ, ਸੋ ਕਹਿ ਦਿਆ ਕਰੋ। ਬਾਕੀ ਹਮੇਸ਼ਾ ਨਾਲ ਰਹੋ, ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਹੁਣ ਮੇਰੇ ਵੱਲੋਂ, ਮੇਰੀ ਪੂਰੀ ਟੀਮ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।